चाल जी, स्वागत है साढ़े पंत डेयरी फार्म। थोड़े लिए असं अज एक नवी वीडियो होर लेके आए हाँ। अज असी थोंगा पिंड वीडियो बना रहे हैं, बाई नाल करते हैं गलबात। कै पशु ने बाई जी, की हाल ने? ठीक ठाक बाई जी। हो ठीक हो? हाँ जी ठीक ठाक जी। पहले तो बाई पिंड का अपना थोंगा आ गया है ना। हाँ जी हाँ। तो तहसील बई संगरूर जी। संगरूर आ गए, तहसील आ गई, जिला भी संगरूर आ गया है ना। हाँ जी हाँ। नाम बाई तेरा? रणजीत सिंह जी। रणजीत सिंह। पिंड कितने का बई घर अपना? पिंड के विचाले जी। पिंड के विचाले आ गया। की नाम? रणजीत कह के आया ना, कोई होर नाम बाई का? रणजीत कह के। रणजीत कह के। कै पशु ने बई बेचने? अज दो नहीं जी। दो ने ते कट्टियां भी ने कि किवें? कट्टी ना तन नहीं। अच्छा, तन कट्टी ना तन ने। ते पहली ओ चोटी आ गई है? हाँ जी। दा दिखा केड़ी आ गई? लग पूरी चोटी आ गई दोस्तों। भाई केड़ा सूआ है? दूजा सूआ जी। हुण तां दूजा सूआ। किन्ना दुद्ध है भाई? हुण तां भाई गब्बण आ, इह 4 महीने दी बाखड़ गब्बण आ गई, 4 महीने दी। चेक पास है? हाँ जी हाँ। ठीक है। 9-10 लीटर दुद्ध आ। नौ ताजी दस तां 24 लीटर दुद्ध जी। ताजी थले? हाँ जी। दोस्तों दुद्ध वाओ दस रहे हैं ना, 24 लीटर होंदा वाओ दा भाई। 24 लीटर जंटे मास्टर ताई हुई है ये तो पूछ लो। जंटा मास्टर के थोड़ा भाई पटाल तो जी। पटाल तो वो भी दोबारा मंग रहे हैं मास्टर। ठीक है, मास्टर ने भी टॉप दे पास होंदे ने। बाकी अपन तोरा तूरा दिखाने हम कद काट पुड़ा पड़े तो चंगी है झूठी। बाकी कद काट हुण किन्ना दुद्ध है भाई? हुण 10 किलो दुद्ध है जी। 10 किलो दुद्ध है। मोड़ लिया भाई। बाकी संग संग भी कुंडा झोटी का जी फूल ही आ गई नीली का, बिच थोड़े थोड़े जे निशान ने, आप प्योर तो नहीं कह सकते। मुल की करदा भाई फिर? मुल मौके ते करेंगे। अच्छा, फोन ते करेंगे? ठीक है। मुल भाई कहना फोन ते करांगे। बाकी कद कद बेड बहुत आ। बाकी भाई ने दुध चोया होया तो मुल भी मतलब ज्यादा होगा। दूजी कड़ी आ गई भाई? आ झोटी। आह हाँ जी। 1 साल की उम्र है जी। ले आ झोटी आ गई दोस्तों, कट्टी आ। 27 किलो दुध दी माता जी। अच्छा, मादर रिकॉर्ड 27 किलो भाई है? हाँ जी हाँ जी। ठीक है। फादर पता केड़ा है कोई? ना जी। अच्छा, किन्नी उम्र भाई इहदी? साल है। खीरी हो गया ता है? दंद तोड़े कोई ने? इहदा खीर 1 साल दी है जी। अच्छा, ले तोड़ी भाई। ले दोस्तों कट्टी चंगी आ। बाकी साल दे हिसाब नाल कद बड़ बहुत आ। ਨਹੀਂ ਸਾਲ ਵਾਲੇ ਬਹੁਤ ਆਈ ਹੈ ਮੂੰਹ ਹੱਥ ਪਾ ਲਓ, ਕੁਛ ਨਹੀਂ ਕਹਿੰਦੀ, ਜਵਾਬ ਫੜ ਲੈਣੋ। ਅੱਛਾ ਹਾਂ ਠੀਕ ਹੈ ਠੀਕ ਹੈ। ਮੈਂ ਚੱਲ ਕੋਈ ਨਹੀਂ, ਜਦੋਂ ਖਰੀਦਣੀ ਹੋਊ ਅਗਲੇ ਨੇ ਕਰ ਲੂਗਾ। ਮੈਂ ਤੋੜ ਦੇ ਬਾਈ, ਤੋੜ ਦੇ ਮਤਲਬ ਦੇਖ ਕੇ ਚੈੱਕ ਕਰਕੇ। ਮਾਤਰ ਰਿਕਾਰਡ ਮਿਲਿਆ 24 ਕਿਲੋ ਕਿਹਾ ਜੀ ਨਾ ਬਾਈ? 27 ਕਿਲੋ ਜੀ। 27 ਕਿਲੋ। 24 ਕਿਲੋ ਫੂਲੀ ਦਾ ਜੀ। ਹੈ 24 ਫੂਲੀ ਦਾ ਜੀ। ਅੱਛਾ 24 ਫੂਲੀ ਦਾ ਆ ਗਿਆ ਤੀਗਾ। ਲੈ ਕੱਟੀ ਕੁੱਟੀ ਚੰਗੀ ਆ। ਇਹਦਾ ਮੁੱਲ ਫਿਰ ਕੀ ਕਰਦਾ? ਇਹਦੇ ਮੌਕੇ ਤੇ ਜਾਂਦੇ ਤੁਸੀਂ? ਇਹ ਵੀ ਮੌਕੇ ਤੇ ਕਰੇਗਾ ਮੋਟਰ ਦਾ ਵੀ ਫਿਰ ਤੰਗ ਕਰਦੇ ਨੇ ਬਾਹਲਾ ਯਾਰ ਪਹਿਲਾਂ। ਠੀਕ ਹੈ ਠੀਕ ਹੈ। ਕੁਆਲਿਟੀ ਵਾਲੇ ਪਸ਼ੂ ਨੇ ਮੁੱਲ ਦੇ ਜ਼ਿਆਦਾ ਹੁੰਦਾ ਹੈ ਨਾ, ਫਿਰ ਅਗਲਾ ਜਿਹੜੇ ਨੂੰ ਨਸਲ ਦਾ ਨਹੀਂ ਪਤਾ ਹੁੰਦਾ ਅਗਲਾ ਘੱਟ ਵੱਧ ਲਈ ਜਾਂਦਾ। ਠੀਕ ਹੈ। ਲੈ ਬੰਨ ਦੇ ਬਾਈ। ਸੰਗਰੂਰ ਜ਼ਿਲ੍ਹੇ ਦੇ ਚੈਂਪੀਅਨ ਹੈ ਜੀ ਆਪਣੇ, ਬਾੜੀ ਵੱਜੇ ਨੇ ਕੋਈ 20 ਕਿਲੋ ਤੋਂ ਘੱਟ ਆਈ ਰੱਖੀ ਹੋਈ। ਅੱਛਾ ਠੀਕ ਹੈ। ਸਾਰੇ 20 ਤੋਂ ਉੱਪਰ। ਲੈ ਬਾਈ ਦੱਸ ਰਹੇ ਕਹਿੰਦੇ ਮਾਸਟਰ ਨੇ ਜਿਹੜਾ ਜ਼ਿਲ੍ਹੇ ਦਾ ਮੇਲਾ ਹੁੰਦਾ ਹੁੰਦਾ ਕਹਿੰਦਾ ਉੱਥੇ ਆਪਣੀ ਮੈਂ ਇਸਨੇ ਮੇਲਾ ਜਿੱਤਿਆ ਸੀਗਾ, ਨਾਮ ਲੈ ਕੇ ਆਈ ਤੇ। ਕਿਹੜੀ ਆ ਬਾਈ ਅਗਲੀ? ਅਗਲਾ ਘੱਟਾ ਜੀ ਇੱਕ। अगला दोस्तों कट्टा आ गया भाई। यदि किन्नी उम्र है? खीरा जी। हले खीर आ गया, कट लिया भाई बारे। मझा क्रॉस करता जी, सारिया मझा इसे कबना नहीं है। अच्छा, कहना भाई कहना मझा मादर रिकॉर्ड। अच्छा, मादर रिकॉर्ड 22 किलो भाई। ये थान चढ़ गया थी, कसी बेचती थी। अच्छा, एक रख लस्सी की सुंगी दोस्तों कट्टे की चंगी है। बाकी आप ਦੂਰੋਂ ਕੱਦ ਕੱਟ ਦਿਖਾਉਣੇ ਆ। ਬਾਕੀ ਲੰਬਾ ਲੂੰਝਾ ਬਹੁਤ ਆ, ਹਜੇ ਖੀਰਾ ਕੱਟਾ ਜਾ ਕੇ ਤਿਆਰ ਹੋਊਗਾ 3-4 ਸਾਲ ਦਾ। ਮੱਝਾਂ ਚੱਕ ਨਹੀਂ ਜਿਹਦੀਆਂ? ਅੱਛਾ ਹਾਂ, ਖੀਰੇ ਥੋੜੀ ਨਾ ਹੁੰਦਾ ਤੂੰ ਇੰਨਾ ਨਿਆਣਾ ਨਾ ਛੱਡਿਆ ਹੋਇਆ ਬਾਈ ਦਾ, ਤਾਂ ਕਰਕੇ ਥੋੜਾ ਕੱਦ। ਠੀਕ ਹੈ। ਮੈਂ ਤੋਰੀ ਬਾਈ ਲੰਬਾ ਤੋਰੀ ਜਮੀ ਸੀ ਦਾ, ਜਮੀ ਨਹੀਂ ਤੁਰਦਾ ਹੈਗਾ। ਬਾਕੀ ਪੁੜਾ ਪੜਾ ਕੱਟਦਾ ਪਿੱਛੇ ਪਿੱਛੇ ਬੜਾ ਚੰਗਾ ਜੀ। ਦੰਦ ਪੱਟੀ ਦੇ ਪੱਟੀ ਬਾਈ, ਦੰਦ ਨੱਥ ਫੜ ਕੇ ਪੱਟ ਲਈ।
ਲੈ ਦੋਸਤੋ ਦੰਦ ਦੰਦ ਦੇਖ ਲਓ ਥੋੜਾ ਜਿਹਾ ਟੱਕਾ ਕਰਦਾ ਲੈ ਬੰਨ ਦੇ ਬਾਈ ਨਾ ਤਾਂ ਕਿ ਮੂੰਹ ਚੱਤ ਨਹੀਂ ਪਾਦਾ ਤੇ ਜਵਾਬ ਖੋਲ ਕੇ ਲੈ ਜਾਈ ਕੁਛ ਨਹੀਂ ਕਹਿੰਦਾ ਇਹ ਠੀਕ ਹੈ ਲੈ ਬਾਈ ਦਾ ਆਪਾਂ ਮੋਬਾਈਲ ਨੰਬਰ ਵੀ ਲੈ ਕੇ ਦਵਾਂਗੇ ਦੋਸਤੋ ਬਾਈ ਲਵੇ ਇੱਕ ਮਿੰਨੀ ਮੈਂ ਆ ਗਈ ਕਿਹੜਾ ਸੂਆ ਬਾਈ ਦਾ ਇਹ ਤੀਸਰਾ ਸੂ ਜੀ ਅੱਗੇ ਹੁਣ ਦੂਸਰੇ ਤੀਜਾ ਸੂਆ ਸਿੰਘ ਹਲਦਰ ਬਾਈ ਦੇ ਹਾਂਜੀ ਹਾਂ ਦੋਨੇ ਹਲਦਰ ਦੋਨੇ ਹਲਦਰ ਲੈ ਆਣੇ ਮੇਰੇ ਵੀ ਸਿੰਘ ਸਿੰਘ ਹਲਾ ਦੇ ਲੈ ਇਧਰ ਲਵਾ ਹਲਦਰ ਇਧਰ ਲਵਾ ਲਿਆ ਦੇ ਦੋਸਤੋ ਦੋਨੇ ਸਿੰਘ ਹਲਦੇ ਨੇ ਮਿੰਨੀ ਮੈਂ ਆ ਗਈ ਹੋਰ ਬਾਈ ਬਾਈ ਦੁੱਧ ਕਿੰਨਾ ਗਏ ਹਲੇ ਹੁਣ 15 ਕਿਲੋ ਦੁੱਧ ਹੋਊਗਾ ਜੀ 15 ਕਿਲੋ ਹਾਂ ਠੀਕ ਹੈ ਲੈ ਡਰਦੀ ਆ ਥੋੜਾ ਜਿਹਾ ਬਾਈ ਇਹ ਬਾਖੜ ਹੋ ਰਹੀ ਹੈ ਜੀ ਵੀ ਅੱਛਾ 20 ਤੋਂ ਉੱਪਰ ਦਿੱਤਾ ਜੀ ਤਾਂ ਜੀ ਨੇ ਬੱਚਾ ਮਰ ਗਿਆ ਇਹਦਾ ਅੱਛਾ ਹੁਣ ਥੋੜਾ ਜਿਹਾ 15 ਤੋਂ ਦਬਜੀ ਹੋਊਗਾ ਟੀ ਹੋ ਜਾਏਗਾ ਅੱਛਾ ਲੈ ਪੰਡਾ ਪੁੰਡਾ ਵਧੀਆ ਗੱਬਣ ਕਿੰਨੇ ਇੱਜ਼ਤ ਦੇ ਬਾਈ ਚੈੱਕ ਹੋ ਜੀ 10-15 ਦਿਨ ਨੂੰ ਅੱਛਾ ਠੀਕ ਹੈ ਬਾਈ ਕਹਿੰਦਾ ਚੈੱਕ ਕਰਾ ਕੇ ਦੇ ਦਾਂਗੇ ਗੱਬਣ ਆ ਗਈ ਬਾਕੀ ਬਿੱਟ ਬੁੱਟ ਬਹੁਤ ਆ ਥੋੜੀ ਲੱਸੀ ਆ ਗਈ ਦੁੱਧ ਦੀ ਖਾਰ ਮੰਨ ਹੁੰਦਾ ਪਸ਼ੂ ਲੈ ਜਾ ਬਾਈ ਇਹਦਾ ਵੀ ਬਾਈ ਦੋਸਤ ਬਾਈ ਕਹਿੰਦਾ ਆ ਮੈਂ ਇਨਾਮ ਜਿੱਤਾ ਹੋਇਆ ਬਾਈ ਕਿੰਨਾ ਦੁੱਧ ਕੱਢਿਆ ਦਿਨ ਮੇਲੇ ਤੇ ਮੇਲੇ ਤੇ ਕੱਢਿਆ ਦਿਨ 17 ਕਿਲੋ 600 ਗ੍ਰਾਮ ਜੀ ਅੱਛਾ 20 ਤੋਂ ਉੱਪਰ ਸੀਗਾ ਕਿਲੋ 20 ਤੋਂ ਉੱਪਰ ਦੀ ਲੈ ਬਾਈ ਲੈ ਸਰਟੀਫਿਕੇਟ ਵੀ ਆ ਮੇਰੀ ਪਹਿਲਾ ਨੰਬਰ ਲੈ ਕੇ ਆਈ ਸੀ ਅੱਛਾ ਹਾਂਜੀ ਠੀਕ ਆ ਲੈ ਸਰਟੀਫਿਕੇਟ ਦਿਖਾ ਦੇ ਬਾਈ ਕਰੀ ਲੈ ਤੇ ਪੜ ਕੇ ਤੁਸੀਂ ਰਣਜੀਤ ਸਿੰਘ ਤੁੰਗਾ ਬਦਰੇ ਨੂੰ ਗੁਰਚਰਨ ਸਿੰਘ ਜੀ ਆ ਗਿਆ ਬਾਕੀ ਪਹਿਲਾ ਇਨਾਮ ਕੱਢਿਆ ਹੋਇਆ ਦੁੱਧ ਚਵਾਈ ਮੁਕਾਬਲਾ ਜੀ ਬਾਕੀ ਕੋਈ ਝੂਠ ਤਪਾਣ ਵਾਲੇ ਨਹੀਂ ਬਾਈ ਨੇ ਪ੍ਰੂਫ ਹੀ ਦਿਖਾ ਦਾ ਬਕਾਇਦਾ ਬਾਈ ਇਹ ਤੇ ਨਹੀਂ ਵੇਚਦਾ ਇਹ ਵੀ ਵੇਚਦਾ ਕੋਈ ਗੱਲ ਨਹੀਂ ਅੱਛਾ ਹੁਣ ਕਟਾਵਾਂਗੇ ਡੰਗਰ ਅੱਛਾ ਬਾਈ ਕਹਿੰਦਾ ਬੱਚੇ ਬਾਰੇ ਵਾਗੇ ਤਾਂ ਕਰਕੇ ਕਹਿੰਦਾ ਪਸ਼ੂ ਕਟਾਵਾਂਗੇ ਜਾਣਾ ਹਲੇ ਬਸੇ ਖਾਇਦਾ ਕਰੂ ਨਹੀਂ ਅੱਛਾ ਬਾਹਰ ਜਾਣਾ ਠੀਕ ਹੈ ਕਿੰਨਾ ਦੁੱਧ ਹਲੇ ਬਾਈ ਹੁਣ ਤਾਂ ਬਾਖੜਾ ਜੀ ਬਰਾ ਪਾਣਗੇ ਕੀਤੀ ਇਹ ਅੱਛਾ ਹੁਣ ਤਾਂ ਸੂਆ ਬਾਈ ਦਾ ਕਿਹੜਾ ਸੂਆ ਤਾਂ 5-5 ਸੇਮਾ ਹੋਈ ਅੱਛਾ 5-5 ਸੇਮਾ ਵੱਡੀ ਮੈਂ ਆ ਗਈ ਹੁਣ ਕਿੰਨਾ ਦੁੱਧ ਹੈ ਹੁਣ ਆ ਤਾਂ ਮੈਂ ਕਹਿੰਦਾ ਨਹੀਂ ਇਹ ਦੁੱਧ ਕਿੰਨਾ ਹੈ 5 ਲੀਟਰ ਹੈ ਮੈਂ ਕੱਢੀ ਫਿਰ ਬਾਰੇ ਨੂੰ ਗੱਬੜ ਕਿੰਨੇ ਚੜਦੀ ਆ ਚੈੱਕ ਆ ਜੀ ਚੈੱਕ ਪਾਸ ਆ ਕਿੰਨੇ ਚੜਦੀ ਗੱਬੜ ਇਹ 3.5 ਮਹੀਨੇ ਦੀ ਆ 3.5 ਮਹੀਨੇ ਦੀ 3 ਮਹੀਨੇ ਕਰਾਈ ਠੀਕ ਹੈ ਠੀਕ ਹੈ ਇਹਦਾ ਮੁੱਲ ਦਾ ਫਿਰ ਜਾਇਜ਼ ਕਰੇਗਾ ਇਹ ਜਾਇਜ਼ ਜਾਇਜ਼ ਤਾਂ ਹੀ ਨਹੀਂ ਜੀ ਇਹ ਹੈ ਇਹਦਾ ਹੁਣ ਵੀ ਉਹਦੇ 20 ਕਿੱਲੀ ਹੁੰਦਾ ਇਸ ਵੇ ਦਾ ਅੱਛਾ ਹਾਂਜੀ ਠੀਕ ਹੈ ਤਾਂ ਦੋਸਤੋ ਪਸ਼ੂ ਸਾਰੇ ਰਿਕਾਰਡ ਵਾਲੇ ਨੇ ਬਾਈ ਲਵੇ ਇਹੀ ਗੱਲ ਨਹੀਂ ਹੈਗੀ ਮੈਂ ਪੰਡਾ ਪੁੰਡਾ ਦਿਖਾਵਾਂਗੇ ਸੁਣ ਲੇ ਬਲੂ ਵਾਲੇ ਕੱਢ ਲਿਆ ਬਾਈ ਬਾਰੇ ਕੱਢ ਲਿਆ ਉਹਦੀ ਜਗ੍ਹਾ ਦੀ ਦਿੱਕਤ ਆ ਬਾਈ ਦੇ ਤਾਂ ਕਰਕੇ ਜੀ ਮੈਂ 5 ਕਿੱਲੋ ਦੁੱਧ ਕਹਿਣਾ ਸੀ ਬਾਕੀ ਭਾਂਡਾ ਭੁੰਡਾ ਆਜੀ ਦਾ ਪਤਾ ਲੱਗੂ ਜਾ ਕੇ ਅੱਗੇ ਲੈ ਬਾਈ ਦਾ ਤੁਹਾਨੂੰ ਮੋਬਾਈਲ ਨੰਬਰ ਲੈ ਕੇ ਦਿੰਦੇ ਹਾਂ ਲੈ ਬਾਈ ਮੋਬਾਈਲ ਨੰਬਰ ਬੋਲ ਦੇ 98782 3047 ਠੀਕ ਹੈ ਲੈ ਬਾਈ ਨੇ ਮੋਬਾਈਲ ਨੰਬਰ ਬੋਲਤਾ ਇਹ ਤੇ ਫੋਨ ਕਰਕੇ ਕਿੰਨਾ ਮਾਨ ਤਾਨ ਕਰੇਗਾ ਕੋਈ ਨਹੀਂ ਕਰਦਾਂਗੇ ਆਪਾਂ ਕਰ ਦਿਆਂਗੇ ਆਪਾਂ 7000 ਦਾ ਕਰਦਾਂਗੇ ਠੀਕ ਹੈ ਠੀਕ ਹੈ ਲੈ ਦੋਸਤੋ ਜੇਕਰ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਸਾਡੇ ਚੈਨਲ ਪੰਡਤ ਡੈਰੀ ਫਾਰਮ ਨੂੰ ਸਬਸਕ੍ਰਾਈਬ ਕਰੋ ਜੇ ਇਹ ਵੀਡੀਓ ਸਾਡੀ ਫੇਸਬੁੱਕ ਤੇ ਦੇਖਦੇ ਹੋ ਤਾਂ ਸਾਡੇ ਪੇਜ ਨੂੰ ਕਰੋ ਫੋਲੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਮਿਲਦੇ ਹਾਂ ਜੀ ਆਪਾਂ ਅਗਲੀ ਨਵੀਂ ਵੀਡੀਓ ਦੇ ਨਾਲ